ਇਹ ਪਿਓਰ ਨੇ ਜਹਾਂਗੀਰ ਵਾਲੀਆਂ। ਇਹ ਬਾਈ ਤਾਜੂ ਕਹਿੰਦਾ ਵੀ ਕਹੀਆਂ ਨੇ ਜਹਾਂਗੀਰ ਆਪਣੇ ਕੋਲ ਬਲੱਡ ਲਾਈਨ ਆਪਣੇ ਕੋਲੇ ਮਰਿਆ ਬਾਈ ਉਹ। ਜਿਹੜਾ ਕਹਿੰਦੇ ਨੇ ਜਹਾਂਗੀਰ ਬਲੱਡ ਲਾਈਨ ਆ ਬਾਬੇ ਲੋ ਚੱਲੀ ਹੋਈ ਆ ਬਲੱਡ ਲਾਈਨ। ਇਹ ਜਹਾਂਗੀਰ ਦਾ ਇਹ ਜਹਾਂਗੀਰ ਦਾ ਅਸਲਾ ਉਰੋਂ ਚੱਲਿਆ ਹੈ ਕਿਉਂ ਬਾਬਾ ਜੀ? ਇਹ ਹਜੇ ਬੰਦਾ ਮੌਜੂਦ ਹੈ ਬਾਈ। ਬਾਈ ਨਾਗਿਆਂ ਡੱਬੇ ਲੋਕ ਜਹਾਂਗੀਰ ਦੱਸੀ ਜਾਂਦੇ ਆ। ਇਹ ਜਹਾਂਗੀਰ ਮੇਰਾ ਖਿਆਲ ਬਾਬੇ ਦੀ ਉਮਰ ਹੋ ਗਈ ਹੋਣੀ 75 70 ਸਾਲ ਦੀ ਕਿਉਂ ਜੀ? ਜ਼ਿਆਦਾ ਹੀ ਹੋ ਗਈ ਹੋ। ਇਹਨਾਂ ਨੇ ਜੜ ਲਾਈ ਆ ਬਾਈ ਡੱਬੀਆਂ ਦੀ। ਇਹ ਇਹਨਾਂ ਨੇ ਜੜ ਬਾਬਾ ਲਾਉਣ ਵਾਲਾ ਬੈਠਾ ਹਜੇ ਮੇਲਿਆਂ ਚ ਆਉਂਦਾ ਹੈ।